सिद्धू मूसेवाला कतल मामले दे विच पंजाब पुलिस दे वल्लों हुण तक दा सब तो वड्डा खुलासा किया गया। पूरी रिपोर्ट सामने आ गई जिस दे विच दस्या गया है कि किवें इस कतल नूं अंजाम दिता गया, हुण तक किहड़े किहड़े मुलजम फड़े गए ने, की उन्हां दे उपर आरोप ने। वड्डे खुलासे पंजाब पुलिस दी इस रिपोर्ट दे विच होए ने जो तुहानूं दसण जा रहे हां। लॉरेंस बिश्नोई नूं मेन साजिशकर्ता मास्टर माइंड मन्निया गया। लॉरेंस समेत 10 मुलजमान नूं अरेस्ट किया गया जिन्हां दे कोलों पुछगिछ दे विच वड्डे खुलासे होए ने, जिन्हां दा जिक्र पंजाब पुलिस दी इस रिपोर्ट दे विच है। पहला वड्डा बयान है पंजाब पुलिस दा, हुण तक 29 मई नूं इस वारदात नूं अंजाम दित्ता गया। उस दिन रात नूं डीजीपी दे वल्लों प्रेस कॉन्फ्रेंस की गई, उसके बाद पंजाब पुलिस दा यह पहला वड्डा बयान है जिहदे विच इस केस नाल जुड़ी हर बरीकी का जिक्र किया गया है। इस केस दे विच हुण तक पंजाब पुलिस दे हत्थ की लगा है उन्हां तमाम चीज़ों का जिक्र इस दे विच किया गया। वड्डे खुलासे इस रिपोर्ट दे विच होए ने। स्टेटस रिपोर्ट सामने आ गई है सिद्धू मूसेवाला कतल केस के नाल जुड़ी हुई लॉरेंस बिश्नोई नूं जो है पूछगिछ की जा रही है। इस दरम्यान हुण तक किहड़े मुलजम फड़े ने, की उन्होंने खुलासे किए ने, तमाम जानकारियां पंजाब पुलिस के वलों दित्तियां गईयां ने, वड्डा खुलासा किया गया। मेरे सहयोगी रिमांशु भी फोन लाइन पर मौजूद ने। रिमांशु, रिपोर्ट के विच किहड़ियां मेन चीज़ां ने जिन्हां के जरिए पंजाब पुलिस ने वड्डा खुलासा किया है? बिल्कुल, इस विच हुण तक दा सब तो वड्डा खुलासा है, क्योंकि आपां भी इंतजार कर रहे सीगे कि कदों ऑथेंटिकेट रिपोर्ट जिहड़ी ऑथेंटिक गल्लां होण सामने आण गईआं। ओह ऑथेंटिक उदों ही हुंदा जदों पंजाब पुलिस ने स्टेटस रिपोर्ट दे विच लिखिआ होइआ सारा कुछ, क्योंकि हुण तक हरमन कई गल्लां सूत्रां दे मुताबक चल रहीआं सी, उहनां आपां कह सकदे कि ऑथेंटिक रिपोर्ट है पंजाब पुलिस दी, जिहदे विच सब तो वध वड्डा खुलासा इह कीता कि हुण तक जिहड़े 10 आरोपी अरैसट होए ने इहनां दे विच कोई शूटर तां नहीं हैगा, पर इह सारे ही क्लोज एड ने, गोल्डी बरार, लॉरेंस बिश्नोई, सचिन थापन और मनप्रीत बरार जो इस वेले दुबई दे विच है। सचिन बिश्नोई का नाम बार बार तुसीं सुनिया हो रहा है, बार बार आपां इन्हें दिनों तो सचिन बिश्नोई का नाम सुन रहे थे। असल च उस वक्त सचिन थापन है जो दातरा वाली पिंड का ही फाजिलका जिले के रहने वाला है, उसका नाम सचिन थापन है, जिसनों आप जिसका रोल असं सचिन बिश्नोई के नाम तो हम पहले जानते आ रहे थे। जी सारी गल है, सब तो पहला 25 मई की एक पेट्रोल पंप की रिसिप्ट जी है वो पंजाब पुलिस के हाथ लगती है। पेट्रोल पंप का डीजल जितों पाया गया था हरियाणा के फतेहाबाद तो पाया गया था बलैरो गड्डी के विच, पेट्रोल पंप की रिसिप्ट जिवें आपां कहिंदे आ कि कोई ना कोई जिहड़ा आरोपी हुंदा क्रिमिनल हुंदा कोई ना कोई सबूत पिछे जरूर छड्ड जांदा है, सुराग छड्ड के जांदा है। जिहड़ा पेट्रोल पंप की एक पर्ची तो सारी कहानी जी है शुरू होंदी है। पेट्रोल पंप की पर्ची मिलती है जिसे यह जिक्र होंगे कि 25 मई को फतेहाबाद के पेट्रोल पंप तो डीजल पाया गया बलैरो गड्डी के विच, फिर पुलिस उत्ते पहुंचती है, पुलिस उत्ते खंगालती है, तो उसके विच जिहड़ी सीसीटीवी तस्वीर आप पहला भी दिखा चुके हैं, प्रिया भगत जिहड़ा सोनीपत का ही रहने वाला है गैंगस्टर है वह नजर आता है, प्रिया भगत नाल अंकित भी उसके विच जिहड़ा नजर आता जो हुण तक सस्पेक्टेड शूटर ने जिन्हों से आप कह सकते हैं कि इन्होंने आके ही शूट शूट किया सिद्धू मूसेवाले के कतल नूं। इस तो अलावा जिहड़ी दूजी गड्डी है तां उहदी बलैरो गड्डी दी गल जिहदे विच जिहड़ा प्रिया भगत है और अंकित दे बारे पता लगता है। उस तो बाद जिहड़ी बलैरो गड्डी माफ करना जिहड़ी करोला गड्डी है हरमन, करोला गड्डी जिहड़ी जांच तो बाद पता लगता है कि कुछ एक्सीडेंट जिहड़ा है वह बनिया होया ओनर के नाम से, पर उस ओनर नूं नहीं पता सीगा कि मेरे नाम से यह गड्डी का नाम एफीडेविट से चढ़िया होया है, पर जिहड़े ओनर तो पता लगता है कि उसका उसने एक आधार कार्ड जिहड़ा है अपना मनप्रीत मन्ना नूं दित्ता सीगा जो फिरोजपुर के जेल के विच बंद सीगा, उस आधार से मनप्रीत मन्ना नूं पुलिस प्रोडक्शन वारंट से लैके आती है। जो मनप्रीत मन्ना दे नाल पुछगिछ की जाती है तो मनप्रीत मन्ना तो पता लगता है कि उन्हें एक अपने क्लोज रिलेटिव नूं मनप्रीत उन्हें कहा सीगा कि एक करोला गड्डी जिहड़ी है वह मुहैया करवाई जाए। मनप्रीत भाउ नूं पुलिस ने 30 मई नूं उत्तराखंड के चमोली तो गिरफ्तार किया सीगा, मन्ना दा ही है रिश्तेदार है। एजीएफ की रिपोर्ट के बाद यह पता लग गया कि मनप्रीत भाउ ने गड्डी जिहड़ी है वह अपने शूटर्स तक पहुंचाई सी। इहदे विच होर शख्स जिहड़ा हरमन आ जांदा, इन्हें मनप्रीत भाउ ने गड्डी दित्ती सीगी दो परसन नूं सराज मिंट रिश्तेदार
ਕਰਦੇ ਨੇ ਜਿਨ੍ਹਾਂ ਦਾ ਨਾਮ ਮਨੂ ਕੂਸਾ ਤੇ ਜਗਰੂਪ ਸਿੰਘ ਹੋ ਸਕਦਾ ਹੈ। ਜਿਨ੍ਹਾਂ ਦਾ ਨਾਮ ਮਨੂ ਕੂਸਾ ਤੇ ਜਗਰੂਪ ਸਿੰਘ ਹੈ ਇਹ ਪੰਜਾਬ ਪੁਲਿਸ ਦਾਵਾ ਕਰ ਰਹੀ ਹੈ। ਇਸ ਤੋਂ ਬਾਅਦ ਸਰਾਜ ਮਿੰਟੂ ਨੂੰ ਪਹਿਲਾਂ ਤੇ ਜਦੋਂ ਮੰਤਰੀ ਮੰਨਾਂ ਨੇ ਗੱਡੀ ਸਰਾਜ ਮਿੰਟੂ ਦੇ ਕਹਿੰਦੇ ਦੋ ਸ਼ਖਸ ਨੂੰ ਦਿੱਤੀ ਫਿਰ ਸਰਾਜ ਮਿੰਟੂ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਮਾਨਸਾ ਪੁਲਿਸ ਜੋ ਜੱਗੂ ਭਗਵਾਨਪੁਰੀਆ ਦਾ ਕਲੋਜ਼ ਐਸੋਸੀਏਟ ਹੈ। ਇਹਨੇ ਦੱਸਿਆ ਕਿ ਇਹਨੇ ਗੱਡੀ ਜਿਹੜੀ ਹੈ ਮਨੂ ਕੂਸਾ ਤੇ ਜਗਰੂਪ ਸਿੰਘ ਨੂੰ ਮੁਹੱਈਆ ਕਰਵਾਈ ਸੀਗੀ। ਜੋ ਮਨੂ ਕੂਸਾ ਮੋਗੇ ਦਾ ਰਹਿਣ ਵਾਲਾ ਹੈ, ਜੋ ਜਗਰੂਪ ਸਿੰਘ ਅਲਿਆਜ਼ ਰੂਪ ਹੈ ਇਹ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਇਹ ਸ਼ੂਟਰ ਵੀ ਹੋ ਸਕਦੇ ਨੇ, ਯਾਨੀ ਕਿ ਚਾਰ ਸ਼ੂਟਰ ਜਿਹੜੇ ਨੇ ਹੁਣ ਤੱਕ ਆਈਡੈਂਟੀਫਾਈ ਹੋਏ ਨੇ ਪੰਜਾਬ ਪੁਲਿਸ ਦੇ ਵੱਲੋਂ। ਇੱਕ ਹੋ ਗਿਆ ਪ੍ਰਿਯਵਰ, ਇੱਕ ਹੋ ਗਿਆ ਅੰਕਿਤ, ਇੱਕ ਹੋ ਗਿਆ ਮਨੂ ਕੂਸਾ ਤੇ ਇੱਕ ਹੋ ਗਿਆ ਜਗਰੂਪ ਸਿੰਘ ਅਲਿਆਜ਼ ਰੂਪਾ। ਰੂਪਾ ਇਸ ਤੋਂ ਬਾਅਦ ਇਹ ਜਿਹੜੇ ਸਾਰੇ ਸਸਪੈਕਟਿਡ ਸੀਗੇ ਇਹ ਗੋਲਡੀ ਜਿਹੜੇ ਸਚਿਨ ਸਰਾਜ ਮਿੰਟੂ ਨੇ ਜਿਹੜੇ ਮਨੂ ਕੂਸਾ ਤੇ ਜਗਰੂਪ ਸਿੰਘ ਨੂੰ ਗੱਡੀਆਂ ਮੁਹੱਈਆ ਕਰਵਾਈਆਂ ਸੀ ਇਹ ਕਰਵਾਈਆਂ ਸੀਗੀਆਂ ਕੈਨੇਡਾ 'ਚ ਬੈਠੇ ਗੋਲਡੀ ਬਰਾੜ ਤੇ ਸਚਿਨ ਥਾਪਨ ਦੇ ਕਹਿਣ ਤੇ। ਬਿਲਕੁਲ ਰਿਮਾਂਚੋ, ਇੱਕ ਚੀਜ਼ ਇੱਥੇ ਕਲੀਅਰ ਕਰਿਓ, ਸਰਾਜ ਮਿੰਟੂ ਵੀ ਬਠਿੰਡਾ ਦੀ ਜੇਲ੍ਹ ਦੇ ਵਿੱਚ ਹੀ ਬੰਦ ਸੀ, ਉਹੀ ਸ਼ਖਸ ਹੈ ਜਿਸ ਨੂੰ ਬਠਿੰਡਾ ਦੀ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀ। ਬਿਲਕੁਲ ਬਿਲਕੁਲ, ਬਠਿੰਡਾ ਦੀ ਜੇਲ੍ਹ ਤੋਂ ਹੀ ਇਹ ਪੁਲਿਸ ਦੀ ਗ੍ਰਿਫਤ ਦੇ ਯਾਨੀ ਕਿ ਜੇਲ੍ਹ ਦੀ ਬੰਦ ਸੀਗਾ। ਇਹ ਜਦੋਂ ਮਨਪ੍ਰੀਤ ਭਾਊ ਨੂੰ ਅਰੈਸਟ ਕੀਤਾ ਗਿਆ, ਮਨਪ੍ਰੀਤ ਭਾਊ ਨੇ ਦੱਸਿਆ ਕਿ ਮੈਂ ਸਰਾਜ ਮਿੰਟੂ ਤੱਕ ਇਹ ਗੱਡੀਆਂ ਜਿਹੜੀਆਂ ਨੇ ਸਰਾਜ ਮਿੰਟੂ ਦੇ ਕਹਿਣ ਤੇ ਗੱਡੀਆਂ ਜਿਹੜੀਆਂ ਨੇ ਦੋ ਪਰਸਨਸ ਨੂੰ ਗੱਡੀਆਂ ਪ੍ਰੋਵਾਈਡ ਕਰਾਈਆਂ ਸੀਗੀਆਂ, ਹੋ ਸਕਦੇ ਨੇ ਮਨੂ ਕੂਸਾ ਤੇ ਜਗਰੂਪ ਸਿੰਘ। ਸਰਾਜ ਮਿੰਟੂ ਜਿਹੜਾ ਜੇਲ੍ਹ 'ਚ ਬੰਦ ਸੀਗਾ, ਜੇਲ੍ਹ 'ਚ ਉਹਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਉਹਨੇ। ਜਦੋਂ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਫਿਰ ਮਨੂ ਕੂਸਾ ਤੇ ਜਗਰੂਪ ਸਿੰਘ ਅਲਿਆਜ਼ ਰੂਪਾ ਦਾ ਨਾਮ ਜ਼ਾਹਿਰ ਕੀਤਾ ਕਿ ਇਹ ਦੋ ਸ਼ੂਟਰ ਨੇ, ਇਹ ਦੋ ਸ਼ੂਟਰ ਇਹਨਾਂ ਨੂੰ ਮੈਂ ਗੱਡੀ ਪ੍ਰੋਵਾਈਡ ਕੀਤੀ ਸੀਗੀ ਗੋਲਡੀ ਬਰਾੜ ਦੀ ਡਾਇਰੈਕਸ਼ਨ ਤੇ ਨੇ ਸਚਿਨ ਥਾਪਨ ਦੀ ਡਾਇਰੈਕਸ਼ਨ ਤੇ। ਫਿਰ ਉਸ ਤੋਂ ਬਾਅਦ ਏਜੀਡੀਐਸ ਦੀ ਰਿਪੋਰਟ ਤੇ ਪ੍ਰਭਦੀਪ ਸਿੱਧੂ ਅਲਿਆਜ਼ ਪੱਬੀ ਨੂੰ ਵੀ ਅਰੈਸਟ ਕੀਤਾ ਗਿਆ 3 ਜੂਨ ਨੂੰ, ਜਿਹਨੇ ਦੱਸਿਆ ਕਿ ਉਹਨੇ ਗੋਲਡੀ ਬਰਾੜ ਦੇ ਕਹਿਣ ਤੇ ਦੋ ਸ਼ਖਸ ਨੂੰ, ਦੋ ਆਰੋਪੀਆਂ ਨੂੰ ਪਨਾਹ ਵੀ ਦਿੱਤੀ ਸੀਗੀ ਤੇ ਉਹਨੇ ਸਿੱਧੂ ਮੂਸੇਵਾਲੇ ਦੇ ਘਰ ਦੀ ਰੇਕੀ ਵੀ ਕੀਤੀ ਸੀਗੀ ਔਰ ਸਾਰਾ ਕੁਝ ਚੈੱਕ ਕੀਤਾ ਸੀਗਾ, ਸਿਕਿਉਰਿਟੀ ਕਿੰਨੀ ਹੈ, ਕੈਮਰੇ ਕਿੰਨੇ ਨੇ। ਇਹ ਇੱਕ ਆਰੋਪੀ ਹੋ ਗਿਆ ਅਲੱਗ ਤੋਂ ਜਿਹਨੇ ਰੇਕੀ ਕੀਤੀ ਸੀਗੀ ਸਿੱਧੂ ਮੂਸੇਵਾਲੇ ਦੇ ਘਰ ਦੀ ਪਹਿਲਾਂ। ਇਹ ਉਸ ਦਿਨ ਦੀ 29 ਮਈ ਦੀ ਗੱਲ ਹੈ ਮੈਂ ਕਰ ਰਿਹਾ, ਇਸ ਤੋਂ ਪਹਿਲਾਂ ਕੀਤੀ ਗਈ ਸੀ, ਪੱਬੀ ਨੇ ਵੀ ਰੇਕੀ ਕੀਤੀ ਸੀਗੀ ਜਿਹਦੇ ਵਿੱਚ ਪੁੱਛਿਆ ਸੀਗਾ ਕਿ ਕਿੰਨੇ ਕੈਮਰਾਜ਼ ਨੇ, ਕਿੰਨੇ ਕੋਲ ਸਿਕਿਉਰਿਟੀ ਹੈ। ਉਸ ਤੋਂ ਬਾਅਦ ਫਿਰ ਇੱਕ ਮੋਨੂ ਡਾਗਰ ਜਿਹੜਾ ਹੈ ਮੋਗਾ ਜਿਹਦੇ ਵਿੱਚ ਬੰਦ ਸੀਗਾ ਉਹਨੂੰ ਵੀ ਵਾਰੰਟ ਤੇ ਜਿਹੜਾ ਲੈ ਕੇ ਆਏ। ਇਹ ਵੀ ਗੁਰਲੀ ਬਰਾੜ ਤੇ ਲੋਰੈਂਸ ਬਿਸ਼ਨੋਈ ਦਾ ਕਲੋਜ਼ ਏਟ ਸੀਗਾ। ਇਹਦੇ ਤੇ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗਿਆ ਕਿ ਜਿਹੜੇ ਸ਼ੂਟਰ ਪ੍ਰਿਯਵਰਤ ਤੇ ਅੰਕਿਤ ਜੋ ਬਲੈਰੋ ਗੱਡੀ ਦੇ ਵਿੱਚ ਮੌਜੂਦ ਸੀਗੇ ਇਹ ਇਹਦੇ ਵੱਲੋਂ ਹੀ ਮੁਹੱਈਆ ਕਰਵਾਏ ਗਏ ਸੀਗੇ ਗੋਲਡੀ ਬਰਾੜ ਦੇ ਕਹਿਣ ਤੇ, ਯਾਨੀ ਕਿ ਇਹਨੇ ਹੀ ਜਿਹੜੇ ਇਹਨਾਂ ਨੂੰ ਇਹਨਾਂ ਦੇ ਨਾਲ ਤਾਲਮੇਲ ਲਾਇਆ ਸੀਗਾ। ਇਹਨੇ ਹੀ ਪ੍ਰਿਯਵਰਤ ਤੇ ਅੰਕਿਤ ਦੀ ਡਿਊਟੀ ਲਾਈ ਹੋਏਗੀ ਸ਼ੂਟਰ ਬਤੌਰ ਸ਼ੂਟਰ, ਇਹਨਾਂ ਨੂੰ ਮਤਲਬ ਜਿਹਨੂੰ ਆਪਾਂ ਸੁਪਾਰੀ ਵੀ ਕਹਿ ਸਕਦੇ ਹਾਂ, ਜਿਹਨਾਂ ਨੂੰ ਇਹ ਕੰਮ ਦਿੱਤਾ ਹੋਏਗਾ, ਹਾਇਰ ਕੀਤਾ ਜਿਹਨਾਂ ਨੂੰ। ਇਹਨੇ ਇਹ ਵੀ ਡਿਸਕਲੋਜ਼ ਕੀਤਾ ਮੋਨੂ ਡਾਗਰ ਨੇ ਵੀ ਡਿਸਕਲੋਜ਼ ਕੀਤਾ ਕਿ ਜਿਹੜੀ ਬਲੈਰੋ ਗੱਡੀ ਸੀਗੀ ਇਹ ਫਤਿਹਾਬਾਦ ਦੇ ਰਹਿਣ ਵਾਲੇ ਪਵਨ ਬਿਸ਼ਨੋਈ ਤੇ ਨਸੀਬ ਵੱਲੋਂ ਪ੍ਰੋਕਿਓਰ ਕੀਤੀ ਗਈ ਸੀਗੀ ਸਦੂ ਸ਼ਹਿਰ ਤੋਂ। ਜਿਹੜੀ ਬਲੈਰੋ ਗੱਡੀ ਵੀ ਜੇ ਆਪਾਂ ਫਿਰ ਦਰਸ਼ਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਬਲੈਰੋ ਗੱਡੀ ਜਿਹੜੀ ਪ੍ਰੋਕਿਓਰ ਕੀਤੀ ਗਈ ਸੀਗੀ ਉਹ ਪਹੁੰਚਾਈ ਗਈ ਪ੍ਰਿਯਵਰਤ ਤੇ ਅੰਕਿਤ ਤੱਕ, ਇਹ ਪ੍ਰੋਕਿਓਰ ਕੀਤੀ ਗਈ ਸੀ ਸਦੂ ਸ਼ਹਿਰ ਤੋਂ। ਉਹਨਾਂ ਦਾ ਨਾਮ ਹੈ ਪਵਨ ਬਿਸ਼ਨੋਈ ਤੇ ਨਸੀਬ ਦਾ, ਪਵਨ ਬਿਸ਼ਨੋਈ ਨਸੀਬ, ਇਹ ਦੋਵੇਂ ਹੀ ਹਰਮਨ ਪੰਜਾਬ ਪੁਲਿਸ ਦੀ ਗਿਰਫਤ ਦੇ ਵਿੱਚ ਨੇ ਇਸ ਵੇਲੇ। ਇਸ ਤੋਂ ਇਲਾਵਾ ਇਹਨਾਂ ਨੇ ਇਹ ਜਿਹੜੀ ਗੱਡੀ ਸੀਗੀ ਪਵਨ ਪ੍ਰਿਯਵਰਤ ਤੇ ਅੰਕਿਤ ਨੂੰ ਇੱਕ ਕੇਸ਼ਵ ਨਾਮ ਦਾ ਜਿਹੜਾ ਰਹਿਣ ਵਾਲਾ ਬਠਿੰਡੇ ਦਾ ਰਹਿਣ ਵਾਲਾ ਕੇਸ਼ਵ ਨਾਮ ਦਾ ਸ਼ਖਸ ਹੈ ਇਹਦੇ ਕਹਿਣ ਤੇ ਪ੍ਰਿਯਵਰਤ ਤੇ ਅੰਕਿਤ ਤੱਕ ਗੱਡੀ ਪਹੁੰਚਾਈ ਸੀਗੀ। ਇਸ ਤੋਂ ਇਲਾਵਾ 29 ਮਈ ਨੂੰ ਕਿਸਨੇ ਸਿੱਧੂ ਮੂਸੇਵਾਲੇ ਦੇ ਘਰ ਦੀ ਰੇਕੀ ਕੀਤੀ ਸੀਗੀ, ਪਹਿਲਾਂ ਤੇ ਆਪਾਂ ਨਾਮ ਸੁਣ ਰਹੇ ਸੀਗੇ ਸੰਦੀਪ ਕੇਕੜਾ, ਪਰ ਸੰਦੀਪ ਕੇਕੜਾ ਦੇ ਨਾਲ ਇੱਕ ਨਿੱਕੂ ਜੋ ਤਖਤਮਲ ਸਿਰਸਾ ਦਾ ਰਹਿਣ ਵਾਲਾ ਹੈ ਜਿਹੜਾ ਸੰਦੀਪ ਕੇਕੜਾ, ਸੰਦੀਪ ਸਿੰਘ ਕੇਕੜਾ ਅਲਿਆਜ਼, ਸੰਦੀਪ ਸਿੰਘ ਅਲਿਆਜ਼ ਕੇਕੜਾ ਤੇ ਕਾਲਿਆਂਵਾਲੀ ਦਾ, ਦੋਵੇਂ ਹਰਿਆਣਾ ਦੇ ਰਹਿਣ ਵਾਲੇ ਨੇ। ਹੁਣ ਤੱਕ ਆਪਾਂ ਨਾਮ ਸੁਣਿਆ ਸੀਗਾ ਸੰਦੀਪ ਕੇਕੜਾ ਦਾ, ਪਰ ਇਹਦੇ ਨਾਲ ਇੱਕ ਹੋਰ ਸ਼ਖਸ ਉਸ ਵੀਡੀਓ ਦੇ ਵਿੱਚ ਆਈਡੈਂਟੀਫਾਈ ਕੀਤਾ ਗਿਆ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਆਪਣੇ ਘਰੋਂ ਬਾਹਰ ਨਿਕਲ ਰਹੇ ਸੀਗੇ, ਉਹਨਾਂ ਦੇ ਨਾਲ ਸੈਲਫੀ ਖਿਚਾ ਰਹੇ ਸੀਗੇ। ਬਿਲਕੁਲ ਰਿਮਾਂਚੋ, ਇਹ ਹੁਣ ਤੱਕ ਇਹ ਕਿਹਾ ਜਾ ਰਿਹਾ ਸੀ ਕਿ 3 ਲੋਕ ਸੀਗੇ, ਇੱਕ ਨੂੰ ਉਤਾਰ, 2 ਨੂੰ ਛੱਡ ਗਿਆ ਸੀਗਾ ਸੰਦੀਪ ਕੇਕੜਾ, ਖੁਦ ਚਲਾ ਗਿਆ ਸੀ ਮੋਟਰਸਾਈਕਲ ਲੈ ਕੇ, 2 ਇਹ ਸ਼ਖਸ ਉਹੀ ਨੇ ਜੋ ਬਾਅਦ 'ਚ ਗੱਡੀ 'ਚ ਸਵਾਰ ਹੋ ਗਏ। ਨਹੀਂ, ਇਹ ਇਸ ਤਰ੍ਹਾਂ ਨਹੀਂ ਹੈ। ਹਰਮਨ ਨਿੱਕੂ ਜਿਹੜਾ ਨਿੱਕੂ ਔਰ ਸੰਦੀਪ ਕੇਕੜਾ ਹੀ ਰੇਤੀ ਕਰਨ ਗਏ ਸੀਗੇ, ਸੰਦੀਪ
ਜਿਹੜਾ ਜਿਹੜਾ ਹੈ ਇਹ ਇਹਨੇ ਦੱਸਿਆ ਕਿ ਨਿੱਕੂ ਤੇ ਇਹਦਾ ਬ੍ਰਦਰ ਰੀਕੀ ਕਰ ਰਹੇ ਸੀਗੇ ਸਿੱਧੂ ਮੂਸੇਵਾਲੇ ਦੀ ਤੇ ਜਿਹੜਾ ਨਿੱਕੂ ਹੈ ਇਹ ਲਗਾਤਾਰ ਗੋਲਡੀ ਬਰਾੜ ਤੇ ਸਚਿਨ ਥਾਪਨ ਦੇ ਵਿੱਚ ਸੰਪਰਕ ਦੇ ਵਿੱਚ ਸੀਗਾ ਔਰ ਲਗਾਤਾਰ ਇਨਫੋਰਮੇਸ਼ਨ ਜਿਹੜੀ ਹੈ ਉਹ ਪਹੁੰਚਾ ਰਿਹਾ ਸੀਗਾ ਸਚਿਨ ਥਾਪਨ ਤੇ ਗੋਲਡੀ ਬਰਾੜ ਤੱਕ ਫਿਰ 29 ਮਈ ਨੂੰ ਉਹਦੇ ਬ੍ਰਦਰ ਨੇ ਯਾਨੀ ਕਿ ਬਿੱਟੂ ਨੇ ਸੰਦੀਪ ਕੇਕੜੇ ਦੇ ਭਰਾ ਨੇ ਬਿੱਟੂ ਨੇ ਸੰਦੀਪ ਕੇਕੜਾ ਨੂੰ ਕਿਹਾ ਕਿ ਤੂੰ ਕੰਪਨੀ ਕਰ ਨਿੱਕੂ ਤਖਤਮਲ ਦੀ ਮੋਟਰਸਾਈਕਲ ਤੇ ਇਹ ਦੋਵੇਂ ਸਿੱਧੂ ਮੂਸੇਵਾਲੇ ਦੇ ਘਰ ਜਾਂਦੇ ਨੇ ਤੇ ਸਿੱਧੂ ਮੂਸੇਵਾਲੇ ਦੇ ਘਰ ਦੇ ਬਾਹਰ ਖੜੇ ਹੁੰਦੇ ਨੇ ਤੇ ਸਿੱਧੂ ਮੂਸੇਵਾਲਾ ਗੇਟ ਤੋਂ ਬਾਹਰ ਆਉਂਦਾ ਹੈ ਨਿੱਕੂ ਤੇ ਸੰਦੀਪ ਕੇਕੜਾ ਨੇ ਸਿੱਧੂ ਮੂਸੇਵਾਲੇ ਦੇ ਨਾਲ ਨਿੱਕੂ ਦੇ ਮੋਬਾਈਲ ਤੇ ਇੱਕ ਸੈਲਫੀ ਲਈ ਫਿਰ ਇਹਨਾਂ ਨੇ ਵੀਡੀਓ ਕਾਲ ਕੀਤੀ ਸਚਿਨ ਤੇ ਸਚਿਨ ਨੂੰ ਸਚਿਨ ਥਾਪਨ ਨੂੰ ਉਹਦੇ ਉਹਨੂੰ ਇਨਫੋਰਮ ਕੀਤਾ ਕਿ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਆਪਣਾ ਘਰ ਛੱਡ ਕੇ ਨਿਕਲ ਚੁੱਕਿਆ ਹੈ ਵਿਦਆਊਟ ਸਕਿਉਰਿਟੀ ਐਂਡ ਸਿਟਿੰਗ ਓਨ ਦਾ ਡਰਾਈਵਿੰਗ ਸੀਟ ਦਾ ਬਲੈਕ ਥਾਰ ਜੀਪ ਉਹਨਾਂ ਨੇ ਪੂਰੀ ਇਨਫੋਰਮੇਸ਼ਨ ਦਿੱਤੀ ਸਿਰਫ ਸੰਦੀਪ ਕੇਕੜਾ ਹੀ ਨਹੀਂ ਸੀਗਾ ਮੇਨ ਜਿਹੜਾ ਰਿੱਕੀ ਕਰਨ ਆਇਆ ਸੀ ਅਸਲ ਇਹ ਪੰਜਾਬ ਪੁਲਿਸ ਨੇ ਖੁਲਾਸਾ ਕੀਤਾ ਨਵਾਂ ਨਾਮ ਜੋ ਸਾਹਮਣੇ ਆਇਆ ਨਿੱਕੂ ਵੀ ਉਹਦੇ ਨਾਲ ਸੀਗਾ ਨਿੱਕੂ ਨੇ ਹੀ ਸਾਰੀ ਇਨਫੋਰਮੇਸ਼ਨ ਉਸ ਵੇਲੇ ਸੰਦੀਪ ਥਾਪਾ ਨੂੰ ਦਿੱਤੀ ਜਿਹੜਾ ਸੰਦੀਪ ਕੇਕੜਾ ਉਹ ਬਿੱਟੂ ਦਾ ਭਰਾ ਸੀਗਾ ਔਰ ਬਿੱਟੂ ਨੇ ਹੀ ਆਪਣੇ ਭਰਾ ਦੀ ਡਿਊਟੀ ਲਾਈ ਸੀਗੀ ਨਿੱਕੂ ਦੇ ਨਾਲ ਨਿੱਕੂ ਔਰ ਉਹਦੇ ਭਰਾ ਨੂੰ ਹੀ ਡਿਊਟੀ ਮਿਲੀ ਸੀਗੀ ਰੇਕੀ ਕਰਨ ਦੀ ਉਸ ਤੋਂ ਬਾਅਦ ਜਿਹੜੀ ਅੱਗੇ ਦੀ ਜਿਹੜੀਆਂ ਚੀਜ਼ਾਂ ਨੇ ਕਿ ਦਿੱਲੀ ਪੁਲਿਸ ਨੇ ਆਪਣੇ ਸਟੇਟਸ ਰਿਪੋਰਟ ਦੇ ਵਿੱਚ ਜਾਂ ਪੰਜਾਬ ਪੁਲਿਸ ਨੂੰ ਲਿਖਿਆ ਕਿ ਦਿੱਲੀ ਪੁਲਿਸ ਨੇ ਜੋ ਤਸਵੀਰਾਂ ਜਾਰੀ ਕੀਤੀਆਂ ਸੀਗੀਆਂ ਉਹਦੇ ਵਿੱਚ ਮਹਾਕਾਲ ਤੇ ਸੰਦੋਸ਼ ਜਾਧਵ ਨੂੰ ਅਰੈਸਟ ਕੀਤਾ ਗਿਆ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਨੇ ਹਰਮਨ ਮੈਂ ਹੋਰ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ ਇਹ ਵੀ ਪੰਜਾਬ ਪੁਲਿਸ ਨੇ ਦੱਸਿਆ ਕਿ ਮਹਾਕਾਲ ਤੋਂ ਜਿਹੜੀ ਕੁਛ ਕੁਛ ਕੀਤੀ ਹੈ ਜਦੋਂ ਪੁਲਿਸ ਨੇ ਜਾ ਕੇ ਉੱਥੇ ਡੀਜੀਪੀ ਨੇ ਜਿਹੜਾ ਹੈ ਉਹ ਜਾਂਚ ਕੀਤੀ ਹੈ ਪੁੱਛ ਗਿੱਛ ਕੀਤੀ ਹੈ ਜਿਹਦੇ ਵਿੱਚ ਪਤਾ ਲੱਗਿਆ ਕਿ ਇਹ ਗੋਲਡੀ ਬਰਾੜ ਤੇ ਵਿਕਰਮ ਬਰਾੜ ਦੇ ਨਾਲ ਮੌਜੂਦ ਸੀਗਾ ਪਰ ਮਹਾਕਾਲ ਜਿਹੜਾ ਸ਼ੂਟਰ ਸੀਗਾ ਤੇ ਸੰਤੋਸ਼ ਜਾਧਵ ਨਾਲ ਤੇ ਸੂਰਿਆਵੰਸ਼ੀ ਨੂੰ ਗ੍ਰਿਫਤਾਰ ਕੀਤਾ ਮਹਾਰਾਸ਼ਟਰ ਦੀ ਪੁਲਿਸ ਨੇ ਪੰਜਾਬ ਪੁਲਿਸ ਉਹਨਾਂ ਨਾਲ ਵੀ ਇੰਟਰੋਗੇਸ਼ਨ ਕਰ ਰਹੀ ਹੈ ਹੁਣ ਤੱਕ ਜੋ ਪੰਜਾਬ ਪੁਲਿਸ ਨੇ ਆਪਣੀ ਮੇਨ ਰਿਪੋਰਟ ਦੇ ਵਿੱਚ ਇਹ ਲਿਖ ਕੇ ਦੱਸਿਆ ਕਿ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈ ਇਹ ਰਿਵੀਲ ਕਰਦੀ ਕਿ ਜਿੰਨੇ ਵੀ ਅਕੂਜ਼ ਫੜੇ ਗਏ ਨੇ ਜਾਂ ਜੋ ਵੀ ਸਾਰੇ ਮਹਾਰਾਸ਼ਟਰ ਪੁਲਿਸ ਨੇ ਫੜੇ ਜਾਂ ਪੰਜਾਬ ਪੁਲਿਸ ਨੇ ਫੜੇ ਇਹ ਸਾਰੇ ਲਾਰੈਂਸ ਬਿਸ਼ਨੋਈ ਕੈਨੇਡਾ ਬੇਸਡ ਗੋਲਡੀ ਬਰਾੜ ਸਚਿਨ ਥਾਪਨ ਅਨਮੋਲ ਬਿਸ਼ਨੋਈ ਹੋਰ ਨਾਮ ਜਿਹੜਾ ਇਹ ਵਿੱਚ ਆਇਆ ਅਨਮੋਲ ਬਿਸ਼ਨੋਈ ਦਾ ਨਾਮ ਅਜੇ ਤੱਕ ਨਹੀਂ ਸੀਗਾ ਔਰ ਵਿਕਰਮ ਬਰਾੜ ਜੋ ਦੁਬਈ ਦੇ ਵਿੱਚ ਪੰਜਾਬ ਪੁਲਿਸ ਕਹਿੰਦੀ ਕਿ ਇਸ ਵੇਲੇ ਹੈਗਾ ਇਹ ਸਾਰੇ ਹੀ ਰਿਸਪੋਂਸੀਬਲ ਨੇ ਔਰ ਇਹਨਾਂ ਦੇ ਵੱਲੋਂ ਹੀ ਇਹ ਜਿਹੜੀ ਹੈ ਸਾਜਿਸ਼ ਰਚੀ ਗਈ ਸੀ ਔਰ ਲਾਰੈਂਸ ਬਿਸ਼ਨੋਈ ਨੂੰ ਇਹ ਕਿਹਾ ਗਿਆ ਕਿ ਮੇਨ ਕੰਸਪੀਰੇਟਰ ਹੈ ਇਸ ਸਾਜਿਸ਼ ਦਾ ਜਿਹੜੇ ਜਿਹੜੇ ਅਕਿਊਜ਼ਡ ਮੈਂ ਇੱਕ ਵਾਰ ਫਿਰ ਪੜ੍ਹ ਦਿੰਦਾ ਜਿਹੜੇ ਪੰਜਾਬ ਪੁਲਿਸ ਨੇ 10 ਅਕਿਊਜ਼ਡ ਰੂਪੀ ਹਿਰਾਸਤ ਦੇ ਵਿੱਚ ਲਏ ਨੇ ਉਹਨਾਂ ਦਾ ਨਾਮ ਹੈ ਮਨਪ੍ਰੀਤ ਸਿੰਘ ਮੰਨਾ ਜੋ ਪਹਿਲੇ ਤੋਂ ਜੇਲ੍ਹ 'ਚ ਬੰਦ ਸੀਗਾ ਇਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈਂਦਾ ਇਹਨੇ ਟੋਇਟਾ ਕਰੋਲਾ ਗੱਡੀ ਜਿਹੜੀ ਹੈ ਉਹ ਮਨਪ੍ਰੀਤ ਭਾਉ ਤੱਕ ਪਹੁੰਚਾਈ ਫਿਰ ਉਸ ਤੋਂ ਬਾਅਦ ਮਨਪ੍ਰੀਤ ਭਾਉ ਨੇ ਮਨਪ੍ਰੀਤ ਭਾਉ ਨੂੰ ਵੀ ਅਰੈਸਟ ਕੀਤਾ ਗਿਆ ਉੱਤਰਾਖੰਡ ਤੋਂ ਇਹਨੇ ਟੋਇਟਾ ਗੱਡੀ ਜਿਹੜੀ ਹੈ ਸਰਾਜ ਮਿੱਟੂ ਦੇ ਕਹਿਣ ਤੇ ਦੋ ਜਿਹੜੇ ਸ਼ੂਟਰਸ ਨੇ ਉਹਨਾਂ ਤੱਕ ਪਹੁੰਚਾਈ ਜਿਨ੍ਹਾਂ ਦਾ ਨਾਮ ਮਨੂ ਕੂਸਾ ਤੇ ਜਗਦੀਪ ਜਗਰੂਪ ਸਿੰਘ ਤਿਆਗ ਰੂਪਾ ਹੈ ਫਿਰ ਉਸ ਤੋਂ ਬਾਅਦ ਸਰਾਜ ਮਿੱਟੂ ਨੂੰ ਵੀ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਗਿਆ ਤੇ ਜਿਵੇਂ ਮੈਂ ਪਹਿਲੇ ਦੱਸ ਦਿੱਤਾ ਹੈ ਕਿ ਸਰਾਜ ਮਿੰਟੂ ਨੇ ਹੀ ਜਿਹੜਾ ਜਿਹੜੀ ਗੱਡੀ ਹੈ ਜਿਹੜੇ ਰੀਅਲ ਸ਼ੂਟਰਸ ਤੱਕ ਪਹੁੰਚਾਈ ਸੀਗੀ ਔਰ ਇਹ ਕਲੋਜ਼ੇਟ ਹੈ ਗੋਲਡੀ ਬਰਾੜ ਦਾ ਸਚਿਨ ਥਾਪਨ ਦੇ ਕਹਿਣ ਤੇ ਫਿਰ ਪੱਬੀ ਜਿਹਨੇ ਕੁਛ ਆਰੋਪੀਆਂ ਨੂੰ ਪਨਾਹ ਦਿੱਤੀ ਉਹ ਰਿੱਕੀ ਕੀਤੀ ਮੋਨੂ ਡਾਕਰ ਜਿਹਨੇ ਦੋ ਸ਼ੂਟਰ ਗੋਲਡੀ ਬਰਾੜ ਦੇ ਕਹਿਣ ਤੇ ਤਿਆਰ ਕੀਤੇ ਨੇ ਉਹ ਪ੍ਰਿਆਵਰਤ ਤੇ ਅੰਕਿਤ ਫਿਰ ਉਸ ਤੋਂ ਬਾਅਦ ਪਵਨ ਬਿਸ਼ਨੋਈ ਤੇ ਨਸੀਬ ਹੈ ਜਿਹਨਾਂ ਨੇ ਬਲੈਰੋ ਗੱਡੀ ਅਰੇਂਜ ਕਰਨ ਵਾਸਤੇ ਔਰ ਇਹਨਾਂ ਨੇ ਵੀ ਹਾਈਡ ਆਊਟ ਦਿੱਤਾ ਇਹਨਾਂ ਨੇ ਵੀ ਸ਼ੈਲਟਰ ਦਿੱਤਾ ਸੀਗਾ ਸ਼ੂਟਰਸ ਨੂੰ ਤੇ ਸੰਦੀਪ ਸਿੰਘ ਟੇਕੜਾ ਚਰਨਜੀਤ ਸਿੰਘ ਚੇਤਨ ਵੀ ਇੱਕ ਆਰੋਪੀ ਹੈ ਜਿਹਨੇ ਜਿਹਦੇ ਤੇ ਆਰੋਪ ਹੈ ਟ੍ਰਾਂਸਫਰ ਵੈਪਨਸ ਟੂ ਕਲਪ੍ਰਿਟਸ ਪ੍ਰਕਿਊਟ ਫੇਸ ਨੰਬਰ ਪਲੇਟਸ ਚਰਨਜੀਤ ਸਿੰਘ ਅਲਿਆਸ ਚੇਤਨ ਨਾਮ ਦਾ ਵੀ ਸ਼ਖਸ ਜਿਹੜਾ ਹੈ ਇਹ ਵੀ ਬਠਿੰਡਾ ਦਾ ਰਹਿਣ ਵਾਲਾ ਹੈ ਹਥਿਆਰ ਪਹੁੰਚਾਉਣ ਦੇ ਸਪਲਾਈ ਕਰਨ ਦੇ ਇਲਜ਼ਾਮ ਦੇ ਉੱਤੇ ਤੇ ਐਂਡ ਤੇ ਜਿਹੜਾ ਦਸਵਾਂ ਆਰੋਪੀ ਹੈ ਲਾਰੈਂਸ ਬਿਸ਼ਨੋਈ ਹੈ ਜਿਹਦੇ ਅੱਗੇ ਲਿਖਿਆ ਹੋਇਆ ਮੇਨ ਕੰਸਪੀਰੇਟਰ ਆਫ ਸਿੱਧੂ ਮੂਸੇਵਾਲਾ ਮਰਡਰ ਕੇਸ ਸੋ ਇਸ ਤਰ੍ਹਾਂ ਦੀ ਹੁਣ ਤੱਕ ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕਾਂ ਦਾ ਇਹ ਗੱਲ ਜ਼ਰੂਰ ਸਮਝ ਆ ਗਈ ਹੋਏਗੀ ਕਿ ਕਿਹੜੀ ਐਕਚੁਅਲ ਫੈਕਟ ਨੇ ਜਿਹੜੀ ਪੁਲਿਸ ਏਜੰਸੀ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਇਨਵੈਸਟੀਗੇਟ ਕਰਦੀ ਹੁੰਦੀ ਹੈ ਜਦੋਂ ਤੱਕ ਉਹ ਲਿਖਤੀ ਦੇ ਵਿੱਚ ਕੁਛ ਵੀ ਹਰਮਨ ਨਾ ਪ੍ਰੋਵਾਈਡ ਕਰੇ ਤਾਂ ਉਦੋਂ ਤੱਕ ਇਹ ਗੱਲਾਂ ਸਾਰੀਆਂ ਨੇ ਉਹ
ਜਦ ਸੂਤਰਾਂ ਦੇ ਮੁਤਾਬਕ ਹੁੰਦੀਆਂ ਉਹਨੂੰ ਅਥੈਂਟੀਕੇਟ ਕੀਤਾ ਜਾ ਸਕਦਾ। ਉਹ ਜਿਹੜੀ ਰਿਪੋਰਟ ਆਪਾਂ ਹੁਣੇ ਆਪਣੇ ਦਰਸ਼ਕਾਂ ਨੂੰ ਪੜ੍ਹ ਕੇ ਸੁਣਾਈ ਹੈ ਉਹ ਬਿਲਕੁਲ ਅਥੈਂਟੀਕੇਟ ਹੈ। ਅਥੈਂਟੀਕੇਟ ਕਹਿਣ ਦਾ ਮਤਲਬ ਹੈ ਕਿ ਇਹੀ ਪੰਜਾਬ ਪੁਲਿਸ ਦੀ ਜਾਂਚ ਹੈ, ਇਹੀ ਪੰਜਾਬ ਪੁਲਿਸ ਨੇ ਸਾਰਾ ਲਿਖਿਆ ਕਿ ਕੌਣ ਕੌਣ ਮੇਨ ਕੰਸਪੀਰੇਟਰ ਨੇ, ਜਿਵੇਂ ਇਹਦੇ ਵਿੱਚ ਹੁਣ ਅਨਮੋਲ ਬਿਸ਼ਨੋਈ ਦਾ ਨਾਮ ਆ ਗਿਆ, ਸਚਿਨ ਥਾਪਨ ਦਾ ਨਾਮ ਹੈ ਜਿਹਨੂੰ ਪਹਿਲਾਂ ਆਪਾਂ ਸਚਿਨ ਬਿਸ਼ਨੋਈ ਦੇ ਨਾਮ ਤੋਂ ਜਾਣ ਰਹੇ ਸੀਗੇ, ਬਿਲੀ ਬਰਾੜ ਦਾ ਨਾਮ ਹੈ, ਲੋਰਸ ਬਿਸ਼ਨੋਈ ਦਾ ਨਾਮ ਹੈ ਔਰ ਵਿਕਰਮ ਬਰਾੜ ਦਾ ਡੁਬਈ ਇਸ ਦਾ ਨਾਮ ਹੈ। ਜਿਵੇਂ ਇਸ ਜਾਂਚ ਦੇ ਵਿੱਚ ਇਸ ਰਿਪੋਰਟ ਤੋਂ ਪਤਾ ਲੱਗਦਾ ਹੈ ਕਿ ਸਿਰਫ ਸੰਦੀਪ ਕੇਕੜਾ ਨੇ ਹੀ ਰਹੀ ਕੀਤੀ ਸਿੱਧੂ ਮੂਸੇਵਾਲੇ ਦੀ, ਉਹਦੇ ਨਾਲ ਮੇਨ ਤਾਂ ਨਿੱਕੂ ਸੀਗਾ ਜੋ ਸਚਿਨ ਥਾਪਨ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਔਰ ਲਗਾਤਾਰ ਸਚਿਨ ਥਾਪਨ ਨੂੰ ਵੀਡੀਓ ਕਾਨਫਰੰਸ ਦੇ ਜ਼ਰੀਏ ਪੂਰੀ ਰਿਪੋਰਟ ਵੀ ਉਹਨੇ ਉਸ ਵੇਲੇ ਸੈਂਟਰ ਦੇ ਤੋਂ ਬਾਅਦ ਭੇਜੀ ਜਦੋਂ ਸਿੱਧੂ ਮੂਸੇਵਾਲਾ ਘਰੋਂ ਬਾਹਰ ਨਿਕਲ ਗਿਆ, ਕਿਵੇਂ ਰੁਕਦੀ ਪਹੁੰਚਾਈ ਗਈ, ਕਿਵੇਂ ਕਰੋਲਾ ਗੱਡੀ ਪ੍ਰੋਵਾਈਡ ਕਰਾਈ ਗਈ ਸ਼ੂਟਰਸ ਨੂੰ, ਜਿਹੜੇ ਹੁਣ ਤੱਕ 4 ਸ਼ੂਟਰਸ ਨੇ ਪ੍ਰਿਆ ਪ੍ਰਿਆ ਪ੍ਰਿਯਵਰਸ਼ੀ ਅੰਕਿਤ ਮਨੁਕੂਸਾ ਤੇ ਜਗਰੂਪ ਸਿੰਘ ਅਲਿਆਸ ਰੂਪਾ, ਇਹ 4 ਸ਼ੂਟਰ ਨੇ ਪੰਜਾਬ ਪੁਲਿਸ ਦੀ ਨਿਗਾਹ ਦੇ ਵਿੱਚ ਜੋ ਹੁਣ ਤੱਕ ਇਹ ਸ਼ੂਟਰ ਨੇ। ਦੂਜੇ ਪਾਸੇ ਮਹਾਰਾਸ਼ਟਰ ਪੁਲਿਸ ਵੀ ਦਾਅਵਾ ਕਰਦੀ ਹੈ ਕਿ ਸੂਰਿਆਵੰਸ਼ੀ ਨਵਨਾਥ ਸੂਰਿਆਵੰਸ਼ੀ ਔਰ ਸੰਤੋਸ਼ ਜਾਧਵ ਜਿਹੜੇ ਨੇ ਉਹ ਵੀ ਸ਼ੂਟਰ ਹੋ ਸਕਦੇ ਨੇ। ਤਾਂ ਇਸ ਤਰ੍ਹਾਂ ਮੰਨਿਆ ਜਾ ਸਕਦਾ ਕਿ 6 ਸ਼ੂਟਰ ਜਿਹੜੇ ਨੇ ਹੁਣ ਤੱਕ ਆਈਡੈਂਟੀਫਾਈ ਜੇ ਆਪਾਂ ਦੋਵੇਂ ਪੁਲਿਸ ਦੀ ਇਨਵੈਸਟੀਗੇਸ਼ਨ ਦੇਖੀ ਹੈ ਉਹ ਹੋਏ ਨੇ, ਪਰ ਪੰਜਾਬ ਪਿਛਲੇ ਹੁਣ ਤੱਕ ਇਹੀ ਆਪਣੇ ਵੱਲੋਂ ਦਾ 4 ਸ਼ੂਟਰ ਦਾ ਹੀ ਨਾਮ ਜਿਹੜਾ ਉਹ ਦੱਸਿਆ ਕਿ ਜਿੰਨੂੰ इंतजार किया जा रहा है कि पंजाब पुलिस कदों दसेगी कि केस कित्थे खड़ा है, कि कुछ उन्होंने हाथ लगा है। तो अज उस स्टेटस रिपोर्ट सामने आई जिस वड्डे खुलासे हुए ने, किवें कतल की साजिश रची गई, किवें इस वारदात को अंजाम दिता गया, मेन साजिश करता मेन मास्टरमाइंड लॉरेंस बिश्नोई नूं ही पंजाब पुलिस ने भी इस केस दे विच मन्निया है। जिहड़े तमाम लोग सीगे ओह किहदे कहण ते काम कर रहे सी उहनां दे विच लॉरेंस बिश्नोई दे नाल गोल्डी बराड़ दा नाम भी है, ते इहदे नाल नाल 3 नाम होर ने, अनमोल बिश्नोई, सचिन थापन ते विक्रम बराड़, जिस दी लोकेशन दुबई दसी गई है कि दुबई दे विच है ओह। तां इह लोक ने गोल्डी बराड़ ते लॉरेंस बिश्नोई दे नाल नाल 3 होर नाम जिन्हां दे कहण दे उपर, जिन्हां दे निर्देशां दे उपर ये सारे लोग काम कर रहे सी, जिन्हां दा रोल किसी दा गड्डी पहुँचाउण तक है, किसी दा रोल वैपन सप्लाई करन तक है, किसी दा रेकी करन तक है। ते इन्हां सारिआं ने मिल के इस वारदात नूं अंजाम दित्ता। हुण तक 6 लोग शूटर्स नूं आइडेंटिफाई किया गया, जिन्हां दे विचों कुछ पंजाब पुलिस की गिरफ्त दे विच वी ने। ਤਾਂ ਇਹ ਕੁੱਲ ਮਿਲਾ ਕੇ ਜੋ ਫੈਕਟਸ ਨੇ ਉਹ ਪੰਜਾਬ ਪੁਲਿਸ ਨੇ ਅੱਜ ਸਾਹਮਣੇ ਰੱਖੇ ਨੇ, ਵੱਡੇ ਖੁਲਾਸੇ ਇਹਦੇ ਵਿੱਚ ਹੋਏ ਨੇ। ਲਾਰੈਂਸ ਤੇ ਵਿਕਰਮ ਦੇ ਨਾਲ 3 ਹੋਰ ਨਾਮ ਨੇ, ਜਿਨ੍ਹਾਂ ਦੇ ਕਹਿਣ ਦੇ ਉੱਪਰ, ਜਿਨ੍ਹਾਂ ਦੇ ਨਿਰਦੇਸ਼ਾਂ ਦੇ ਉੱਪਰ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰੇਕੀ ਕਰਨ ਵਾਲਿਆਂ ਦੇ ਵਿੱਚ 1 ਨਾਮ ਸੰਦੀਪ ਕੇਕੜਾ ਦੇ ਨਾਲ, ਨਿੱਕੂ ਵੀ ਮੇਨ ਨਾਮ ਹੈ, ਜਿਨ੍ਹਾਂ ਦੇ ਵੱਲੋਂ ਗੋਲਡੀ ਬਰਾੜ ਅਤੇ ਸਚਿਨ ਥਾਪਨ ਤੱਕ ਪਲ ਪਲ ਦੀ ਇਨਫੋਰਮੇਸ਼ਨ ਪਹੁੰਚਾਈ ਜਾ ਰਹੀ ਸੀਗੀ ਕਿ ਇੱਥੇ ਸਿੱਧੂ ਮੂਸੇਵਾਲਾ ਖੜਾ ਹੋਇਆ ਹੈ, ਆਪਣੇ ਘਰ ਤੋਂ ਬਾਹਰ ਆ ਗਿਆ, ਸਿਕਿਉਰਟੀ ਨਾਲ ਨਹੀਂ ਹੈ, ਖੁਦ ਗੱਡੀ ਚਲਾ ਰਿਹਾ ਹੈ, ਤੇ ਉਹਦੇ ਨਾਲ ਸੈਲਫੀ ਲੈ ਕੇ ਉਹ ਚੀਜ਼ਾਂ ਭੇਜੀਆਂ ਗਈਆਂ, ਵੀਡੀਓ ਕਾਲ ਵੀ ਸ਼ਾਇਦ ਕੀਤੀ ਗਈ, ਤੇ ਸਾਰੀ ਸਿਚੁਏਸ਼ਨ ਪਲ ਪਲ ਦੀ ਅਪਡੇਟ ਫੋਨ ਦੇ ਜ਼ਰੀਏ ਗੋਲਡੀ ਬਰਾੜ ਤੇ ਸਚਿਨ ਥਾਪਨ ਤੱਕ ਪਹੁੰਚਾਈ ਜਾ ਰਹੀ ਸੀ ਰੇਕੀ ਕਰਨ ਵਾਲਿਆਂ ਦੇ ਵੱਲੋਂ। ਤੇ ਫਿਰ ਕਿਵੇਂ ਇਹ ਗੱਡੀਆਂ ਪਹੁੰਚੀਆਂ ਉਸ ਤੋਂ ਪਹਿਲਾਂ ਵੀ ਇੱਕ ਵਾਰ ਰੇਕੀ ਕੀਤੀ ਗਈ, ਪਹਿਲਾਂ ਤੋਂ ਪਲਾਨ ਸੀਗਾ, ਸੀਸੀਟੀਵੀ ਕੈਮਰੇ ਕਿੱਥੇ ਲੱਗੇ ਨੇ, ਕਿੰਨੇ ਕੈਮਰੇ ਨੇ, ਕਿੰਨੀ ਸਿਕਿਉਰਿਟੀ ਹੈ ਨਾਲ, ਇਹ ਤਮਾਮ ਚੀਜ਼ਾਂ ਦੀ ਜਾਣਕਾਰੀ ਪਹਿਲਾਂ ਤੋਂ ਸੀ, ਰੇਕੀ ਕਰਕੇ ਜੁਟਾਈ ਗਈ ਸੀ, ਸ਼ੂਟਰਸ ਹਾਇਰ ਕੀਤੇ ਗਏ, ਕੁਝ ਲੋਕਾਂ ਦੀ ਇਨਵੋਲਵਮੈਂਟ ਸ਼ੂਟਰ ਹਾਇਰ ਕਰਨ ਦੇ ਵਿੱਚ ਹੈ, ਕੁਝ ਦੀ ਇਨਵੋਲਵਮੈਂਟ ਉਹਨਾਂ ਨੂੰ ਪਨਾਹ ਦੇਣ ਦੇ ਵਿੱਚ ਹੈ, ਕੁਝ ਦੀ ਇਨਵੋਲਵਮੈਂਟ ਜੋ ਹੈ ਉਹ ਗੱਡੀਆਂ ਪਹੁੰਚਾਉਣ ਤੱਕ ਹੈ। ਇਹ ਸਾਰੀ ਇਨਵੈਸਟੀਗੇਸ਼ਨ ਜੋ ਸਭ ਤੋਂ ਪਹਿਲਾ ਪੜਾਅ ਹੈ ਉਹ ਇੱਕ ਪੈਟਰੋਲ ਪੰਪ ਦੀ ਪਰਚੀ ਤੋਂ ਹੋਇਆ, ਜਿੱਥੋਂ ਗੱਡੀ ਦੇ ਵਿੱਚ ਡੀਜ਼ਲ ਭਰਾਇਆ ਗਿਆ, ਅਤੇ ਉਸਦੇ ਬਾਅਦ ਹੌਲੀ ਹੌਲੀ ਕੜੀਆਂ ਜੁੜੀਆਂ, ਅਤੇ ਉਸਦੇ ਬਾਅਦ 10 ਲੋਕ ਹੁਣ ਤੱਕ ਅਰੈਸਟ ਕੀਤੇ ਗਏ ਨੇ, ਲਾਰੈਂਸ ਬਿਸ਼ਨੋਈ ਸਮੇਤ 10 ਲੋਕ ਅਰੈਸਟ ਕੀਤੇ ਗਏ ਨੇ ਇਸ ਕੇਸ ਦੇ ਵਿੱਚ, ਜਿਨ੍ਹਾਂ ਦੇ ਕੋਲੋਂ ਲਗਾਤਾਰ ਪੰਜਾਬ ਪੁਲਿਸ ਪੁੱਛਗਿੱਛ ਕਰਦੀ ਪਈ ਹੈ। ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਇਹ ਪਤਾ ਲੱਗ ਚੁੱਕਿਆ ਹੈ, ਮੇਨ ਜੋ ਸ਼ੂਟਰ ਨੇ ਉਹਨਾਂ ਦੇ ਵਿੱਚੋਂ ਵੀ ਕੁਝ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ, ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ, ਅਤੇ ਲਾਰੈਂਸ ਬਿਸ਼ਨੋਈ ਸਭ ਤੋਂ ਅਹਿਮ ਕੜੀ, ਜਿਸ ਨੂੰ ਪੰਜਾਬ ਪੁਲਿਸ ਨੇ ਵੀ ਮਾਸਟਰ ਮਾਈਂਡ ਮੰਨਿਆ, 34 ਸਵਾਲ ਉਸਦੇ ਕੋਲੋਂ ਕੱਲ੍ਹ ਪੁੱਛੇ ਗਏ ਨੇ, 5 ਘੰਟੇ 37 ਮਿੰਟ ਪੁੱਛਗਿੱਛ ਹੋਈ ਹੈ, ਅਤੇ ਅੱਜ ਪਲਾਨ ਬੀ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ। ਜਿਹੜੇ 9 ਹੋਰ ਲੋਕ ਅਰੈਸਟ ਕੀਤੇ ਗਏ ਨੇ ਇਸ ਕੇਸ ਦੇ ਵਿੱਚ, ਉਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਲਾਰੈਂਸ ਬਿਸ਼ਨੋਈ ਦੇ ਆਹਮੋ ਸਾਹਮਣੇ ਬਿਠਾ ਕੇ ਸਵਾਲ ਜਵਾਬ ਕੀਤੇ ਜਾ ਰਹੇ ਨੇ, ਕਿਉਂਕਿ ਲਾਰੈਂਸ ਬਿਸ਼ਨੋਈ ਦੱਸਿਆ ਜਾ ਰਿਹਾ ਕਿ ਹੁਣ ਤੱਕ ਗੋਲ ਮੋਲ ਜਵਾਬ ਦੇ ਰਿਹਾ,
पंजाब पुलिस उसके जवाबों तो संतुष्ट नहीं है, इसलिए हुण प्लान बी दे उपर काम किया जा रहा है, क्रॉस इंटरोगेशन की जा रही है, आमो सामने बिठा के सवाल जवाब किए जा रहे हैं ता जो सही फैक्ट इन्हों के मूह तो कढ़वाए जा सकन। ते पंजाब पुलिस ने फाइनली जो है फैक्ट दसे ने, जांच कित्थे पहुंची है उस स्टेटस रिपोर्ट के जरिए दसिया, क्योंकि 29 मई के बाद हुण तक पंजाब पुलिस का एक भी अधिकारित बयान नहीं सी सामने आया। हर रोज़ मीडिया के खबरां सामने आउंदियां सीगियां, लेकिन फैक्ट्स दे विच वड्डा अंतर देखिया जांदा सी, क्योंकि पुष्टि चीज़ां दी नहीं हो पा रही सी। अज पंजाब पुलिस ने स्टेटस रिपोर्ट के जरिए सारियां चीज़ां दी पुष्टि कीती है, अते नाल ही दस्या कि केस कित्थे खड़े है। 10 लोग लॉरेंस दे समेत पंजाब पुलिस की गिरफ्त दे विच ने, जिन्हां तों लगातार पुछगिछ की जा रही है, मामला सुलझाण की कोशिश की जा रही है, गड्डियां किवें पहुंचियां, हथियार किवें पहुंचे, पहुंचाने वाले कौन सन, रेकी करने वाले कौन कौन सन, किवें इनफॉर्मेशन मेन जो साजिशकर्ता ने उन्हां तक पहुंचाई जा रही सी, पल पल दी तमाम चीज़ों का खुलासा इस स्टेटस रिपोर्ट के विच पंजाब पुलिस के वल्लों किया गया। बाबा यामीन बंगाली गोल्ड मेडलिस्ट तुहाडे शहर च पहली बार अद्भुत शक्ति चमत्कार वेखो, देश विदेश बैठे सानू व्हाट्सएप ते भी कॉल कर सकते ने, घर बैठे 11 मिनटां च 101% गारंटी नाल समाधान, वशीकरण ते मुठकरनी दे माहिर, सब तो पहला काम करन दा वादा, नौकरी प्रमोशन कारोबार च परेशानी, घर च झगड़ा, बरकत औलाद कहने तो बाहर होना, कोर्ट केस, तलाक, प्रॉपर्टी डिस्प्यूट, गुप्त रोग, पुराना दर्द, पति पत्नी जानबन, जादू टोना, मनमोड़ी वशीकरण करवाना जा तुड़वाना, सौतन दुश्मन तो छुटकारा सदा ले, रुस्से नु मनाना, प्यार मोहब्बत, बाबा यामीन बंगाली 96435-0321।